नहीं मैम मैम एक बार क्वेश्चन रिपीट करना क्योंकि वो फैसले सुनते सुनते सुख गए हैं कोई भी न्याय नहीं मिलना इंसाफ की उम्मीद ना रखो ठीक है
ਕਿਉਂਕਿ ਉਹਨਾਂ ਦੇ ਉਹਨਾਂ ਨੂੰ ਕਦੇ ਵੀ ਨਿਆਂ ਨਹੀਂ ਮਿਲਣਾ ਤੇ ਉਹਨਾਂ ਦੇ ਕਦੇ ਹੱਕ ਵਿੱਚ ਫੈਸਲਾ ਨਹੀਂ ਹੋਣਾ। ਕਿਉਂ ਬਿਲਕ ਹੋ ਗਏ ਕਿਉਂਕਿ ਉਹਨਾਂ ਨੂੰ ਤੱਕ ਹੀ ਨਿਆਂ ਨਹੀਂ ਮਿਲਣਾ। ਇਹਨਾਂ ਸਤਰਾ ਇਹੋ ਦੀ ਭਾਵਨਾ ਹੈ, ਹਮਦਰਦੀ ਭਰੀ ਭਾਵਨਾ ਹੈ ਕਿ ਸਾਨੂੰ ਉਹਨਾਂ ਲੋਕਾਂ ਨਾਲ ਹਮਦਰਦੀ ਹੋ ਰਹੀ ਹੈ। ਨੈਕਸਟ ਹੈ ਬਿਲਕ ਸ਼ਬਦ ਦਾ ਅਰਥ ਕੀ ਹੈ? ਦੁੱਖ ਗੰਭੀਰਤਾ ਦੀ ਅਰਥ ਹੈ, ਦੁੱਖ ਤੇ ਸੁੱਖ ਦੇ ਕਮਜ਼ੋਰ ਹੋ ਗਏ। ਬਦਲਦੇ ਹਨ ਓਨਲੀ ਬੈਂਕ ਬੱਚੇ ਖਾਸ ਹਨ
मैम थर्ड ऑप्शन नित यस वेरी गुड दिस डेटिया नित पद रहे हैं वेरी गुड बेटा फर्स्ट आंसर है नित सेकंड है विद्या किस नाम का रिश्ता है फर्स्ट ऑप्शन है जो कभी साथ नहीं चलता सेकंड है साथ नहीं निभाता थर्ड है साथ छुड़ा देता है फोर्थ है हर काम नहीं करता यस बेटा सेकंड क्वेश्चन विद्या किस नाम का रिश्ता है जो कभी साथ नहीं छोड़ता फैक्ट ऑप्शन बी है सेकंड का जो कदे साथ नहीं छड़ता विद्या केड़ा केड़ा है जो कदे साथ नहीं छड़ता नेक्स्ट है विद्या किस प्रकार का कहना है चोरी होने वाला निरादर वाला कीमती या बेकार यस बेटा करेक्ट ऑप्शन के लिए क्यों क्या कह रहे हैं कीमती क्यों क्या कह रहे हैं कीमती फोर्थ क्वेश्चन पुस्ता शब्द का अर्थ सो पुस्ता लास्ट वाले मैंने बोला है ना पुस्ता शब्द का अर्थ यस रेस है फर्स्ट है प्यार करता नफरत करता जाती ही खोया जाता यस इन ऑप्शन फैक्ट है बेटा यस इज एन की बेटा खोया जाता मेरा इतना है सारा की है खोया जाना क्लियर बेटा सब में की बात की नेक्स्ट चल थर्ड अंडे की बात की करा बेटा दो तड़िया विच फल दो तड़िया विच को होरा भी मिली है धरती होरा भी मिली है धरती देख दो तड़िया विच को धरती एक बेला ना एक ढोका दा दो तड़िया विच फलकत बटी फलकत भी मिली है तुसी ना ਇਸ ਲੋਕਾਂ ਦਾ ਇੱਕ ਚੋਕਾ ਦਾ ਚੋਕਾ ਕਿਹਨੂੰ ਕਿਹਾ ਗਿਆ ਹੈ ਸੁਣਾਈ ਦਾ ਲੋਕਾਂ ਨੂੰ ਠੀਕ ਹੈ ਜਿਹੜਾ ਕੰਮ ਕਰਾਮ ਦੇ ਬੰਦੇ ਹੱਕ ਨਹੀਂ ਦਿੰਦੇ ਗਰੀਬ ਲੋਕਾਂ ਦਾ ਹੱਕ ਮਾਰਦੇ ਹਨ ਮੀਨਸ ਤੋਂ ਦੋ ਟੁੱਟਿਆ ਦੀ ਕੋਟੀ ਇਸ ਕਾਰਟ ਟੁੱਟੀ ਦੇ ਕਵੀ ਦੀ ਧਰਤੀ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੈ ਇੱਕ ਉਹ ਹਿੱਸਾ ਹੈ ਜਿੱਥੇ ਅਮੀਰ ਲੋਕ ਰਹਿੰਦੇ ਹਨ ਠੀਕ ਹੈ ਮਹਿਲਾਂ ਦਾ ਭਾਗ ਇਹ ਉਹ ਹਿੱਸਾ ਹੈ ਜਿੱਥੇ ਅਮੀਰ ਲੋਕ ਰਹਿੰਦੇ ਹਨ ਭਾਵ ਕਿ ਪਹਿਲਾਂ ਸ਼ਹਿਰ ਦੇ ਲੋਕ ਹਨ ਇੱਕ ਢੋਕਾ ਦਾ ਤੇ ਇੱਕ ਉਹ ਹਿੱਸਾ ਹੈ ਜਿੱਥੇ ਗਰੀਬ ਲੋਕ ਰਹਿੰਦੇ ਹਨ ਇੱਕ ਢੋਕਾ ਮਤਲਬ ਗਰੀਬ ਲੋਕ ਤੇ ਗਰੀਬ ਲੋਕ ਰਹਿੰਦੇ ਹਨ ਇੱਕ ਅਮੀਰ ਲੋਕਾਂ ਦੇ ਰਹਿਣ ਦੀ ਧਰਤੀ ਹੈ ਜਿਹੜੇ ਕਿ ਅਮੀਰ ਲੋਕ ਪਹਿਲਾਂ ਦੇ ਵਿੱਚ ਰਹਿੰਦੇ ਹਨ ਇੱਕ ਢੋਕਾ ਦਾ ਇੱਕ ਜਿੱਥੇ ਗਰੀਬ ਲੋਕ ਝੁੱਪੀਆਂ ਝੋਪੜੀਆਂ ਦੇ ਵਿੱਚ ਰਹਿੰਦੇ ਹਨ ਦੋ ਧੜਿਆਂ ਵਿੱਚ ਫਲਕਤ ਵੱਟੀ ਦੋ ਧੜਿਆਂ ਦੇ ਵਿੱਚ चंगे इंसान हन नेक हन एक जोगा दा एक ओ इंसान हन जो लोकां नू वक चाल दे बदले उना दा हक नहीं दिंदे हक मार लैंदे हन ਸਰਮਾਏਦਾਰ ਲੋਕਾਂ ਨੂੰ ਕਹਿੰਦੇ ਨੇ ਸਰਮਾਏਦਾਰ ਲੋਕਾਂ ਆ ਕਿ ਉਹ ਕੰਮ ਦਾ ਕਰਵਾ ਲੈਂਦੇ ਹਨ ਠੀਕ ਹੈ ਗਰੀਬ ਲੋਕਾਂ ਵੱਲੋਂ ਪਰ ਉਸ ਕੰਮ ਕਰਾਉਣ ਦੇ ਬਦਲੇ ਉਹਨਾਂ ਦਾ ਹੱਕ ਨਹੀਂ ਦਿੰਦੇ ਉਹਨਾਂ ਦਾ ਹੱਕ ਮਾਰ ਲੈਂਦੇ ਹਨ ਉਸ ਕੀ ਕਹਿੰਦੇ ਆਪਾਂ ਚੋਕਾ ਚੋਕਾ ਸ਼ਬਦ ਕੀ ਲਿਖਿਆ ਹੈ ਸਰਮਾਏਦਾਰ ਲੋਕਾਂ ਦੇ ਲਈ ਜੋ ਕੰਮ ਦਾ ਕਰਵਾ ਲੈਂਦੇ ਹਨ ਪਰ ਉਹਨਾਂ ਦਾ क्लियर है कार्ड टू मेरा सारे फर्स्ट क्वेश्चन है दो टूटने आम इच फोर टूटी तो आप आठ सौ दो टूटने आम इच फोर टूटी तो की पीली है फर्स्ट ऑप्शन है लोहा का दो हिस्से जो मार्ना
टोटे हो जाना, थर्ड है बर्बाद हो जाना, फोर्थ है पिछाड़ा जाना। नेक्स्ट ऑप्शन दोस्तों बेटा क्या है, ये सीजन है क्या, टूटने वाली टूटने का भी मतलब है टोटल धरती। फर्स्ट है लोका का दो हिस्से टूटने जाना, दो टोटे हो जाना, बर्बाद हो जाना या खुला पिछाड़ा जाना। लोकां दा दो टोटियां विच वंडिया जाना। बेटा निंजा लोकां दा दो हिस्सा विच बंटे जाना। नेक्स्ट क्वेश्चन है लोकां दा दो हिस्सा विच बंटे जाना। सेकंड क्वेश्चन एक मेला का एक जोका का, एक मेला का एक टोका का, इसे सेकंड लाइन एक मेला का एक टोका का, इस वर्ड को स्पष्ट करो। फर्स्ट ऑप्शन है महल अति चौपड़ी, सेकंड है टोके वाला तो, थर्ड है संपाई का के तीन टोका के बीच वर्ड, फोर्थ है अनपढ़ के पढ़े लिखा लोका के साल वर्ड। यस मिताश, यस मैम, गुड मॉर्निंग मैम। यस बेटा नेक्स्ट ऑप्शन है सेकंड क्वेश्चन में एक मेला का एक टोका का, इस वर्ड को स्पष्ट करो। ऑप्शन तो मेरे बेटा महल से चौपड़ी टोके वाले लोग, और है सरमाए का कि ग्रीन लोग का चित्रकार वर्ड, और है अनपढ़ के पढ़े लिखे लोग का चित्र। यस मेला दे विकास मेला दे महिला नहीं महल से चौपड़ी नहीं है बेटा, से चौपड़ी नो गलत। और प्रणय, प्रणय बेटा, प्रणय प्रणय अंदर से सर मायदार अति श्री लोका विच पंड। करेक्ट ऑप्शन है सरमाएदार, सरमाएदार होंगे जिहड़े गरीब लोकां दा हक नहीं दिंदे, काम कराउंदे बंदे सरमाएदार अते गरीब लोकां विच वंड। नेक्स्ट है इस कार्ड पे फोर शब्द का भी अर्थ है, फोर का भी अर्थ है स्मार्ट, धरती, भूमि या जमीन, फो मतलब भूमि, फोर का भी मिल गया भूमि। नेक्स्ट है जोग की खाली है, नेक्स्ट है फोर क्वेश्चन जोग की खाली है। फर्स्ट ऑप्शन है रोटी खाती है, सेकंड है पानी पीती है, देन है शहद पीती है कि कूल पीती है। ये बेटा नेक्स्ट ऑप्शन धैर्य बेटा, धैर्य अनम्यूट योरसेल्फ बेटा। ये बेटा मैम ऑप्शंस, ऑप्शन दोबारा रिपीट कर बेटा, रोटी खाती है पानी पीती है, शहद पीती है या खून पीती है। यस देखो बेटा रोटी भी हो सकता है पानी भी हो सकता है शहद, जो दसिया सकता कि काम करते हैं जिन्हें सरमाएदार लोग, सरमाएदार नहीं वो तो है ही ऑप्शन जिन्हें गरीबा ने हक बदले उन्होंने पैसे नहीं दिए, फिर इन्हें बीच की होएगा उन्होंने की होएगा की पीती है शहद खानी तो फूल बिंदी है, की बिंदी है फूल बिंदी है, फूल बिंदी है मतलब ये फूल मिला, ऐसे फूल बिंदी का मतलब है ओना की आप दे उन्होंने पहले ना देना।
ਫਾਂਸੀ ਨਾ ਦੇਣਾ ਓਕੇ ਕਲੀਅਰ ਹੈ ਬੇਟਾ ਸਾਈਨ ਆਫ ਕਾਰਡ ਟੁਕੜੀ ਕਲੀਅਰ ਹੈ ਬੇਟਾ ਯੈਸ ਨੈਕਸਟ ਕਿਹੜੀ ਕਾਰ ਕਲੀਅਰ ਪਰੀਏ ਮਤ ਪਰੀਏ ਹੱਥ ਪੈਰ ਸੰਦੇ ਪਾਣੀ ਧੋਤੇ ਉਤਰਸ ਕੀ ਮੂਟ ਪੀਤੀ ਕੱਪੜ ਹੋਏ ਦੀ ਸਾ ਬੁੱਲ ਲਈਏ ਹੋ ਤੋਏ ਪਰੀਏ ਮਤ ਪਾ ਪਾ ਕੇ ਸੰਗ ਕੋ ਕੁੱਪੇ ਨਾਵੇਂ ਕਰ ਇਹ ਕਾਰ ਕੀ ਬਿਟਾ ਕੋ ਪਾਣੀ ਦੇ ਵਿੱਚ ਲਈ ਗਈ ਹੈ ਜਪਜੀ ਸਾਹਿਬ ਦੇ ਪਾਣੀ ਦੇ ਵਿੱਚ ਲਈ ਗਈ ਹੈ ਮੀਨਿੰਗ ਸੁਣੋ ਧਿਆਨ ਨਾਲ ਪਰੀਏ ਹੱਥ ਪੈਰ ਸੰਦੇ ਪਾਣੀ ਧੋਤੇ ਉਤਰਸ ਕੇ ਇਹਦਾ ਵਿੱਚ ਕੀ ਕਹਿ ਰਹੇ ਗੁਰੂ ਜੀ ਕਿ ਕਿ ਸਾਡੇ ਹੱਥ ਪੈਰ ਤਨ ਮਤਲਬ ਸਰੀਰ ਦੇ ਮਤਲਬ ਸਰੀਰ ਇਹਦੇ ਵਿੱਚ ਸਾਡਾ ਸਰੀਰ ਗੰਦਾ ਹੋ ਜਾਵੇ ਹੱਥ ਪੈਰ ਗੰਦੇ ਹੋ ਜਾਣ ਮਿੱਟੀ ਲੱਗ ਜਾਵੇ ਕਿ ਮਤਲਬ ਮਿੱਟੀ ਤਾਂ ਆਪ ਉਸ ਨੂੰ ਕਿੰਨਾ ਸਾਫ ਕਰਦੇ ਆ ਪਾਣੀ ਦੇ ਨਾਲ ਧੋ ਲੈਂਦੇ ਹਾਂ ਜਿਹੜੀ ਜਿਹੜਾ ਸਾਡੇ ਸਰੀਰ ਤੇ ਮਿੱਟੀ ਲੱਗੀ ਹੈ ਹੱਥ ਪੈਰ ਗੰਦੇ ਹੋਏ ਹਨ ਤੇ ਆਪਾਂ ਉਸ ਨੂੰ ਕਿੰਨਾ ਸਾਫ ਕਰਦੇ ਆ ਪਾਣੀ ਦੇ ਨਾਲ ਬਹੁਤ ਪਲੀਤੀ ਕੱਪੜ ਹੋਏ ਜੇ ਸਾਡੇ ਕੱਪੜੇ ਮੈਲੇ ਹੋਏ ਹੋਏ ਆ ਠੀਕ ਹੈ ਕੱਪੜੇ ਗੰਦੇ ਹੋ ਗਏ ਆ ਤੇ ਸਾਬਣ ਲਈਏ ਕੋਈ ਉਹਨਾਂ ਕੱਪੜਿਆਂ ਨੂੰ ਆਪਾਂ ਸਾਬਣ ਲਗਾ ਕੇ ਸਾਫ਼ ਕਰ ਦਿੰਦੇ ਹਾਂ ਪਰ ਇਹ ਮਨ ਪਾ ਪਾ ਕੇ ਸਭ ਜਿਹੜੇ ਸਾਡੇ ਅੰਦਰ ਪਾਪ ਭਰੇ ਹੋਏ ਆ ਜਿਹੜੇ ਦੋਸ਼ੀ ਪਾਪ ਕੀਤੇ ਹੈ ਗਲਤ ਕੰਮ ਕੀਤਾ ਹੈ ਉਹ ਧੋਪੇ ਨਾਵੇ ਨੇ ਉਹ ਪਾਪ ਸਾਡੇ ਕਿਸ ਨਾਲ ਦੂਰ ਹੋਣਗੇ ਉਹ ਪਾਪ ਕਿਸ ਨਾਲ ਦੂਰ ਹੋਣਗੇ ਪਰਮਾਤਮਾ ਦੀ ਭਗਤੀ ਕਰਨ ਨਾਲ ਚੰਗੇ ਕੰਮ ਕਰਨ ਨਾਲ ਨਾਵੀ ਵੀ ਰੰਗ ਮਤਲਬ ਪਰਮਾਤਮਾ ਦੀ ਭਗਤੀ ਕਰਨਾ ਠੀਕ ਨਾਮ ਸਿਮਰਨ ਨਾਮ ਕਰਨਾ ਉਹ ਜਿਹੜੇ ਪਾਪ ਹੈ ਸਾਡੇ ਕਿੰਨਾ ਦੂਰ ਹੋਣਗੇ ਉਹ ਪਾਪ ਸਾਡੇ ਪਰਮਾਤਮਾ ਦੀ ਭਗਤੀ ਕਰਨਾ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਉਹ ਸਾਡੇ ਪਾਪ ਜਿਹੜੇ ਕੀ ਹੈ ਦੂਰ ਹੋਣਗੇ ਕਲੀਅਰ ਹੈ ਮੇਰਾ ਕੁਐਸਚਨ ਸੁਣੋ ਪਹਿਲਾਂ ਦੋ ਤੁੱਕਾਂ ਦਾ ਕੀ ਭਾਵ ਹੈ ਫਸਟ ਟੂ ਲਾਈਨਸ ਫਸਟ ਆਪਸ਼ਨ ਹੈ ਕੰਦੇ ਹੱਥ ਪੈਰ ਪਾਣੀ ਨਾਲ ਧੋਤੇ ਜਾ ਸਕਦੇ ਹਨ ਸੈਕਿੰਡ ਹੈ ਮਲੀਨ ਹੋ ਜਾਂਦੇ ਹਨ ਥਰਡ ਹੈ ਹੱਥਾਂ ਨੂੰ ਸਾਬਣ ਨਾਲ ਧੋਣਾ ਚਾਹੀਦਾ ਹੈ ਨੈਕਸਟ ਹੈ ਹੱਥਾਂ ਨਾਲ ਕਿਰਤ ਕਰਨੀ ਚਾਹੀਦੀ ਹੈ ਪਹਿਲੀਆਂ ਦੋ ਲਾਈਨ ਦਾ ਕੀ ਮੀਨਿੰਗ ਹੈ ਹੱਥ ਪੈਰ ਦੇ ਗੰਦੇ ਹੋਏ ਹੋਏ ਹਨ ਉਹਨਾਂ ਨੂੰ ਅਸੀਂ ਪਾਣੀ ਨਾਲ ਸਾਫ਼ ਕਰ ਸਕਦੇ ਹਾਂ ਸੈਕਿੰਡ ਹੈ ਨਾਵੇਂ ਸ਼ਬਦ ਦਾ ਕੀ ਅਰਥ ਹੈ ਨਾਵੇਂ ਸ਼ਬਦ ਨਾਵੇਂ ਸ਼ਬਦ ਦਾ ਕੀ ਅਰਥ ਹੈ ਫਸਟ ਹੈ ਨਾ ਸੈਕਿੰਡ ਹੈ ਨਹਾਉਣਾ ਥਰਡ ਹੈ ਕਦੇ ਨਹਾਉਣਾ ਨੈਕਸਟ ਹੈ ਕਦੇ ਕਦੇ ਆਉਣਾ ਨਾਵੇਂ ਸ਼ਬਦ ਦਾ ਕੀ ਅਰਥ ਹੈ ਨਾ ਪਰਮਾਤਮਾ ਦਾ ਨਾਮ ਸਿਮਰਨ ਲੈਣਾ ਨਾ ਨੈਕਸਟ ਹੈ ਮਨੁੱਖ ਦੀ ਮੱਤ ਕਿਹੜੇ ਪਾਪਾਂ ਨਾਲ ਭਰੀ ਹੋਈ ਹੈ ਬੁਰਾਈ ਨਿੰਦਿਆ ਵਿਸ਼ਵਕਾਰਾਂ ਦੇ ਪਾਪਾਂ ਨਾਲ ਤੇ ਆਲਸਤਾ ਇਹਦਾ ਆਪਸ਼ਨ ਕੀ ਹੈ ਵਿਸ਼ਵ ਵਿਕਾਰਾਂ ਅਤੇ ਪਾਪਾਂ ਦੇ ਨਾਲ ਨੈਕਸਟ ਹੈ ਕੀ ਸ਼ਬਦ ਦਾ ਕੀ ਅਰਥ ਹੈ ਫਸਟ ਹੈ ਕੇਸ ਦਰੀ ਉੱਕਲ ਜਾਂ ਮਿੱਟੀ ਕੀ ਅਰਥ ਹੈ ਕੇਸ ਦਾ ਮਿੱਟੀ ਕੇ ਦਾ ਕੀ ਅਰਥ ਹੈ ਮਿੱਟੀ ਨੈਕਸਟ ਹੈ ਮਨੁੱਖ ਦੀ ਬੋਧ ਮਨੁੱਖ ਦੀ ਮਤ ਜਿਹੜੀ ਬੁੱਧੀ ਹੈ ਕਿਵੇਂ ਸਾਫ਼ ਹੋ ਸਕਦੀ ਹੈ ਨਿੰਦਿਆ ਨਾਲ ਸੈਕਿੰਡ ਹੈ ਪਰਮਾਤਮਾ ਦੇ ਨਾਮ ਸਿਮਰਨ ਨਾਲ ਥਰਡ ਹੈ ਚੁਗਲੀ ਨਾਲ ਲਾਸਟ ਹੈ ਹੰਕਾਰ ਨਾਲ ਕਿੰਨਾ ਸਾਫ਼ ਹੋ ਸਕਦੀ ਹੈ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਜਿਹੜੀ ਹੈ ਉਹਦੀ ਮਤ ਹੈ ਮਤ ਨੂੰ ਬੁੱਧੀ ਮਾਤਾ ਕੀ ਮਿਲੀ ਹੈ ਬੁੱਧੀ ਮਨੁੱਖ ਦੀ ਬੁੱਧੀ ਕਿੰਨਾ ਸਾਫ਼ ਹੋ ਸਕਦੀ ਹੈ ਪਰਮਾਤਮਾ ਦਾ ਨਾਮ ਸਿਮਰਨ ਕਰਨ ਨਾਲ ਕਲੀਅਰ ਬੇਟਾ ਸਾਰੇ ਰਿਕਾਰਡ ਨੂੰ ਕਿਹਨਾਂ ਚੋਂ ਕਰਵਾਈਏ ਐਨੀ ਡਾਊਟ ਬੇਟਾ ਕਲੀਅਰ ਬੇਟਾ ਸਭ ਨੂੰ ਤੇ ਬੇਟਾ ਜਿਹੜੀ ਅਨਲਿਖੀ ਬਾਤਲ ਹੈ ਦੀ ਅਸਾਈਨਮੈਂਟ ਦੀ ਉਹ ਬੇਟਾ ਆਪਣੀ ਲਾਸਟ ਵਾਰ ਦਿੱਤੀ ਵਿਨ ਕਰਨਾ ਓਕੇ ਬੇਟਾ ਓਕੇ ਬੇਟਾ ਬਾਅਦ ਵਿੱਚ ਆ ਬੈਸਟ ਆਫ ਲੱਕ ਬੇਟਾ ਫੋਰ ਯਰ ਐਗਜ਼ਾਮ